ਨਿਸ਼ਾਨ ਲਾਇਆ ਨਾ ਜਿਹੜਾ ਇਹਨਾਂ ਨੂੰ ਨਾਵਾਂ ਲਾ ਕੇ ਨਾ ਬੈਲਣਾ ਕਰਕੇ ਦੁਬਾਰਾ ਫੇਰ ਕਰਨਾ ਨਾ ਇਹਨਾਂ ਨੂੰ।
ਇਹ ਚੂੜੀ ਜੀ ਖਰਾਬ ਹੋ ਗਈ ਸੀ ਇਹਦੀ ਸਰੀਏ ਦੀ। ਕਿਸਨੇ ਸਾਥ ਨਿਭਾਇਆ ਕਿਸਨੇ ਹਾਲੀ ਮੈਨੂੰ ਬਹੁਤ ਸ਼ੌਕ ਖਬਰਦਾਰ ਹਾਲੀ ਮੈਨੂੰ ਬਹੁਤ ਸ਼ੌਕ ਆ।
ਤਿਆਰ ਕਰਨ ਦੇ ਐਡ ਵਾ ਉਹ ਮਸ਼ੀਨ ਹੈ ਇੰਗਲੈਂਡ ਦੀ ਜੀ ਸਨਸਨੇਟੀ ਅੱਛਾ ਉਹ ਤਿਆਰ ਕਰਨੀ ਹੈ ਹਾਂ ਹਾਂਜੀ ਸਹੀ